हाँ जी की कट ली अंदरों कहता है उन्हें की है ਹੁਣ ਭਾਈ ਇਹ ਲੈਦਰ ਨਾ ਹਾਰਡ ਹੋ ਗਿਆ ਹੈ ठीक है ਸਲਿੱਪ ਮਾਰਦੀ ਹੈ ਸ਼ੋਰ ਕਰਦੀ ਇਹ ਜਿਹੜੀ ਪ੍ਰੈਸ਼ਰ ਪੇਡ ਹੈ ਅੰਦਰੋਂ ਲੂਜ਼ ਹੋ ਗਈ ਹੈ ठीक है क्लस्टर ठीक है ना ਇਹ ਰਵਾ ਹੋਈਏਗਾ ਬਿਲਕੁਲ ਇਹ ਸਾਫ ਕਰਾਂਗੇ ਕਲਾਈ ਦੀ ਤਾਰ ਵੀ